ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਅਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਮਾਂ ਦਿਵਸ 'ਤੇ ਸ਼ਾਇਰੀ ਸ਼ੇਅਰ ਕਰੂੰਗੀ ਪੰਜਾਬੀ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤਾਂ ਚਲੀਏ ਵੀਡੀਓ ਸ਼ੁਰੂ ਕਰਦੇ ਹਾਂ ਮਾਂ ਦਿਵਸ 'ਤੇ ਸ਼ਾਇਰੀ। ਬਿਨਾਂ ਦੱਸੇ ਉਹ ਹਰ ਗੱਲ ਜਾਣ ਲੈਂਦੀ ਹੈ, ਮਾਂ ਤਾਂ ਮਾਂ ਹੈ ਮੁਸਕਰਾਹਟ ਵਿੱਚ ਵੀ ਗਮ ਪਹਿਚਾਣ ਲੈਂਦੀ ਹੈ। ਮਾਂ ਦੇ ਬਿਨਾਂ ਦੁਨੀਆ ਦੀ ਹਰ ਚੀਜ਼ ਗੋਰੀ ਹੈ, ਦੁਨੀਆ ਦਾ ਸਭ ਤੋਂ ਸੋਹਣਾ ਸੰਗੀਤ ਮਾਂ ਦੀ ਲੋਰੀ ਹੈ। ਮਾਂ ਨਾ ਹੋਵੇ ਤਾਂ ਵਫ਼ਾ ਕੌਣ ਕਰੇਗਾ, ਮਮਤਾ ਦਾ ਹੱਕ ਅਦਾ ਕੌਣ ਕਰੇਗਾ। ਹੇ ਰੱਬਾ ਸਲਾਮਤ ਰੱਖੀ ਹਰ ਮਾਂ ਨੂੰ, ਨਹੀਂ ਤਾਂ ਸਾਡੀ ਜ਼ਿੰਦਗੀ ਲਈ ਦੁਆ ਕੌਣ ਕਰੇਗਾ। ਹਰ ਰਿਸ਼ਤੇ ਵਿੱਚ ਮਿਲਾਵਟ ਦੇਖੀ, ਕੱਚੇ ਰੰਗਾਂ ਦੀ ਸਜਾਵਟ ਦੇਖੀ, ਸਾਲੋ ਸਾਲ ਦੇਖਿਆ ਮਾਂ ਨੂੰ, ਉਸਦੇ ਚਿਹਰੇ 'ਤੇ ਨਾ ਕਦੇ ਥਕਾਵਟ ਦੇਖੀ, ਨਾ ਮਮਤਾ ਵਿੱਚ ਕਦੇ ਮਿਲਾਵਟ ਦੇਖੀ। ਡਾਂਟ ਕੇ ਬੱਚਿਆਂ ਨੂੰ ਉਹ ਇਕੱਲੀ ਰੋਂਦੀ ਹੈ, ਉਹ ਮਾਂ ਹੈ ਅਤੇ ਮਾਂ ਅਜਿਹੀ ਹੀ ਹੁੰਦੀ ਹੈ। ਮਾਂ ਦੇ ਬਿਨਾਂ ਜ਼ਿੰਦਗੀ ਵੀਰਾਨ ਹੁੰਦੀ ਹੈ, ਤਨਹਾ ਸਫ਼ਰ ਵਿੱਚ ਹਰ ਰਾਹ ਸੁਨਸਾਨ ਹੁੰਦੀ ਹੈ। ਜ਼ਿੰਦਗੀ ਵਿੱਚ ਮਾਂ ਦਾ ਹੋਣਾ ਜ਼ਰੂਰੀ ਹੈ, ਮਾਂ ਦੀ ਦੁਆ ਨਾਲ ਹੀ ਹਰ ਮੁਸ਼ਕਲ ਆਸਾਨ ਹੁੰਦੀ ਹੈ। ਬਿਨਾਂ ਕੁਝ ਕਹੇ ਉਹ ਸਭ ਜਾਣ ਲੈਂਦੀ ਹੈ, ਮਾਂ ਤਾਂ ਮਾਂ ਹੁੰਦੀ ਹੈ, ਉਹ ਬਿਨਾਂ ਅਲਫਾਜ਼ ਤੁਹਾਡੀ ਸੂਰਤ ਪਹਿਚਾਣ ਲੈਂਦੀ ਹੈ। ਮਾਂ ਹੈ ਪਿਆਰ ਦਾ ਨਾਮ, ਉਸਨੂੰ ਹਜ਼ਾਰਾਂ ਸਲਾਮ, ਜੋ ਕਰ ਦੇਵੇ ਆਪਣੀ ਜ਼ਿੰਦਗੀ ਬੱਚਿਆਂ ਦੇ ਨਾਮ। ਤਾਂ ਇਸੀ ਸ਼ਾਇਰੀ ਮਾਂ ਦਿਵਸ 'ਤੇ ਪੰਜਾਬੀ ਵਿੱਚ। ਅਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ, ਅਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।